जिन्हां ने अपने पंजाब दी रहत फरोग दिता ते ओ अजे कायम ने और असीं भुल गए ने मां बोली असीं भुल गए हां साडे बच्चों पंजाबी बोलनी नहीं आती मावं भावा तीन जमात पढ़िया न्याण उर्दू बोल जमदे मूह उर्दू पा दी बजाय इस दे के मां बोली पंजाबी जी आडे बच्चों आनी चाहिए आ और मैं इस फोरम के उ मैं दरखास्त करता हुकूमत को कि पंजाब के जिने भी स्कूल ने सारे पंजाबी की तालीम भी लाजमी की जाए क्योंकि सिंध में सिंधी पढ़ाई जाती है बलोचिस्तान बलोची पढ़ाई जाती है और सूबा सरहद में पश्तो पढ़ाई जाती है साढ़े स्कूलों पंजाबी क्यों नहीं पढ़ाई जाती सरायकी क्यों नहीं पढ़ाई जाती जो सरायकी के इलाके सरायकी पढ़ाई जाए पंजाबी या पंजाबी पढ़ाई जाए बिल्कुल भुल गए हैं अपनी टोर भी भुल जाते ने मां बोली भुल जाते ने कखा वालों रुल जाते मां बोली की बिड़क जे आवे मैं उस पास टुर पाना हाँ लेकिन उठ पंजाबी सुते बारिशां वल तक मां बोली पंजाब दी हो गई नको नक उठ पंजाबी सुते मां बोली वाल आ किस्सा यूसुफ नबी का पढ़ के जरा सुना चीजा किधर गई अभी भुल गए इन चीजा उठ पंजाबी सुते खुले शाह वाल हो मां बोली दी जिसने की जग विच लो बिलकुल पंजाबी बोली जाती है पंजाबी पढ़ी जाती है और बाबे भुले शाह का कलाम पढ़िया जाता वीर बादशाह पढ़ने के सिखा दे विच मुकाबले होते ने उठ पंजाबी सुते असलां वल नूं जा मां बोली पंजाब दा सेना छड्डे ना उठ पंजाबी सुते मां बोली ना भुल पता कदे पछाण दा दीवा हो जाए गुल पंजाबी नहीं बोलनी ते की पछाण दे उठ पंजाबी सुते कलम अपनी नूं छेड़ मां बोली दे कद नूं हथी आप नबेड़ नूर अहमद शाह अपने सिर तो नूर अहमद शाह अपने सिर तो कर उतार मां बोली का कलम थी जग में कर प्रचार मां बोली जी लाजमी बोलनी चाहिए है और अपने बच्चों को सिखानी चाहिए है अच मेरा एक खड़ा होना आप मैं भी तक पंजाबी के पहाड़े पढ़ाए हैं तालियां मार वे मैं भी तक पहाड़े याद कराया Thank you.
ਹਨਾਨ ਕੇਕ ਲੈਣ ਗਿਆ ਉੱਠ ਪੰਜਾਬੀ ਆ ਸੁੱਤਿਆ ਉੱਠ ਉੱਠ ਪੰਜਾਬੀ ਆ ਸੁੱਤਿਆ ਮਾਂ ਬੋਲੀ ਤੂੰ ਬੋਲ ਉਹ ਸੁੱਚੇ ਮੋਤੀ ਮਾਂ ਦੇ ਖੇ ਦੇ ਵਿੱਚ ਨਾ ਰੋਲ ਉੱਠ ਪੰਜਾਬੀ ਆ ਸੁੱਤਿਆ ਮਾਂ ਬੋਲੀ ਵੱਲ ਆ ਪਰਾਈ ਚੋਪੜੀ ਨਾ ਤੂੰ ਮਨ ਤਰਸਾ ਉੱਠ ਪੰਜਾਬੀ ਆ ਸੁੱਤਿਆ ਆਸੇ ਪਾਸੇ ਖੋਲ ਮਾਂ ਬੋਲੀ ਦੇ ਵਰਗ ਨੂੰ ਇੱਕੇ ਕਰਕੇ ਤੋਲ ਉੱਠ ਪੰਜਾਬੀ ਆ ਸੁੱਤਿਆ ਮਾਂ ਬੋਲੀ ਵੱਲ ਜਾ ਘਰ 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 ਜਾ ਪੰਜਾਬ ਦੇ ਮਾਂ ਦਾ ਰਾਗ ਸੁਣਾ ਉੱਠ ਪੰਜਾਬੀ ਆ ਸੁੱਤਿਆ ਮਾਂ ਦਾ ਮਾਣ ਮਨਾ ਮਾਂ ਬੋਲੀ ਤੋਂ ਬੋਲ ਕੇ ਕਰਕੇ ਪੂਰੇ ਜਾ ਉੱਠ ਪੰਜਾਬੀ ਆ ਸੁੱਤਿਆ ਨਾ ਹੋ ਡਾਵਾਂ ਡੋਲ ਮਾਂ ਬੋਲੀ ਦਾ ਜੱਗ ਵਿੱਚ ਤੂੰ ਖੜਕਾ ਦੇ ਢੋਲ ਉੱਠ ਪੰਜਾਬੀ ਆ ਸੁੱਤਿਆ ਮਾਂ ਬੋਲੀ ਨਾ ਭੁੱਲ ਉਹਦੇ ਟੱਕਰਾਂ ਮਾਰ ਕੇ ਕੱਖਾਂ ਮਾਰ ਕੇ ਪੰਜਾਬੀ ਸ਼ੇਰ ਬੋਲੇ ਜਮਾਤ ਦੇ ਤਹਿਸੀਲ ਨਾਜ਼ਮ ਇਹ ਆਪਣਾ ਪੰਜਾਬੀ ਚ ਕੋਈ ਆਪਣੇ ਦਿਲ ਦੀ ਗਹਿਰਾਈ ਵਾਲੀ ਗੱਲ ਬਚਪਨ ਦੀ ਤੁਹਾਨੂੰ ਸੁਣਾਉਣਗੇ ਉਹਨੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ ਸਾਡਾ ਕਲਚਰ ਪੰਜਾਬ ਬਹੁਤ ਪਿਆਰਾ ਕਲਚਰ ਆ ਅਤੇ ਅਸੀਂ ਆਪਣੇ ਕਲਚਰ ਨੂੰ ਭੁੱਲ ਕੇ ਅਤੇ ਹੁਣ ਅਸੀਂ ਸਰਬਦਰ ਹੋਰ ਤਰ੍ਹਾਂ ਦੀ ਨਵੀਂ ਪੌਦ ਕੋਈ ਅੰਗਰੇਜ਼ੀ ਕੋਈ ਉਰਦੂ ਲੇਕਿਨ ਆਪਦੇ ਕਲਚਰ ਨੂੰ ਭੁੱਲ ਗਏ ਸਾਦਾ ਜਿਹਾ ਕਲਚਰ ਸਾਫ਼ ਸੁਥਰਾ ਕਲਚਰ ਇਹਨੂੰ ਨਹੀਂ ਭੁੱਲਣਾ ਚਾਹੀਦਾ ਸੂਫੀਆ ਕਲਾਮ ਨੇ ਵੀ ਪੰਜਾਬੀ ਦੇ ਵਿੱਚ ਬਹੁਤ ਕੁਛ ਕਿਹਾ ਦੀਨੇ ਇਸਲਾਮ ਫੈਲਾਇਆ ਪੰਜਾਬ ਦੇ ਵਿੱਚ ਸੂਫੀਆ ਕਲਾਮ ਨੇ ਅਤੇ ਬਾਬਾ ਫਰੀਦ ਫਰਮਾਉਂਦੇ ਆ ਉੱਠ ਫਰੀਦਾ ਸੁੱਤਿਆ ਉੱਠ ਫਰੀਦਾ ਸੁੱਤਿਆ ਝਾੜੂ ਦੇ ਮਸੀਤ ਤੂੰ ਸੁੱਤਾ ਰੱਬ ਜਾਗਦਾ ਤੇਰੀ ਡਾਢੇ ਨਾਲ ਪ੍ਰੀਤ ਇਸੇ ਤਰ੍ਹਾਂ ਹੀ ਹਜ਼ਰਤ ਬੁੱਲੇ ਸ਼ਾਹ ਬਾਬਾ ਫਰੀਦ ਇਸੇ ਤਰ੍ਹਾਂ ਹੀ ਬਾਕੀ ਬਜ਼ੁਰਗਾਂ ਨੇ ਦੀਨ ਉਹਨਾਂ ਨੇ ਬਾਬਾ ਵਾਰਸ ਸ਼ਾਹ ਉਹਨਾਂ ਨੇ ਮੀਆਂ ਮੁਹੰਮਦ ਬਖਸ਼ ਇਹਨਾਂ ਨੇ ਦੀਨ ਜਿਹੜਾ ਫੈਲਾਇਆ ਪੰਜਾਬੀ ਦੇ ਵਿੱਚ ਲੋਕਾਂ ਨੂੰ ਸ਼ੇਰੋ ਸ਼ਾਇਰੀ ਕੁਰਾਨ ਪਾਕ ਦੇ ਹਵਾਲੇ ਨਾਲ ਦੀਨ ਦੇ ਹਵਾਲੇ ਦੇ ਨਾਲ ਅਤੇ ਮਿੱਠੀ ਮਿੱਠੀ ਬੋਲੀ ਦੇ ਵਿੱਚ ਪੰਜਾਬੀ ਬੋਲੀ ਦੇ ਵਿੱਚ ਲੋਕਾਂ ਨੂੰ ਜਗਾ ਕੇ ਦੀਨ ਫੈਲਾਇਆ ਲਿਹਾਜ਼ਾ ਸਾਨੂੰ ਆਪਣਾ ਕਲਚਰ ਨਹੀਂ ਭੁੱਲਣਾ ਚਾਹੀਦਾ ਅਸੀਂ ਆਪਣੇ ਕਲਚਰ ਨਾਲ ਮੁਹੱਬਤ ਕਰੀਏ ਆਪਣੇ ਪੰਜਾਬ ਨਾਲ ਮੁਹੱਬਤ ਕਰੀਏ ਆਪਣੇ ਲੋਕਾਂ ਨਾਲ ਮੁਹੱਬਤ ਕਰੀਏ ਔਰ ਜਿਵੇਂ ਜਨਾਬ ਮੇਰੇ ਬਜ਼ੁਰਗ ਸਾਡੇ ਨੂਰ ਅਹਿਮਦ ਨਕਵੀ ਸਾਹਿਬ ਨੇ ਫਰਮਾਇਆ ਕਿ ਸਕੂਲਾਂ ਦੇ ਵਿੱਚ ਪੰਜਾਬੀ ਜਿਹੜੀ ਹੈ ਉਹ ਰਾਇਜ ਕੀਤੀ ਜਾਵੇ ਤਾਂ ਕਿ ਸਾਡੇ ਬੱਚੇ ਪੰਜਾਬੀ ਪੜ੍ਹਨ ਜਿਹੜੇ ਸਰੈਕੀ ਦੇ ਇਲਾਕੇ ਆ ਉੱਥੇ ਸਰੈਕੀ ਰਾਇਜ ਕੀਤੀ ਜਾਵੇ ਕਿਉਂਕਿ ਅਸੀਂ ਤਾਸਬਾਜ਼ ਲੋਕ ਨਹੀਂ ਹੈਗੇ ਨਾ ਅਸੀਂ ਤਾਸਬ ਚਾਹੁੰਦੇ ਹਾਂ ਪੰਜਾਬ ਪਾਕਿਸਤਾਨ ਇੱਕ ਇਕਾਈ ਹੈਗੀ ਆ ਸਾਰੇ ਇਕੱਠੇ ਹੋ ਕੇ ਅਸੀਂ ਮੁਤਹਿਦ ਹੋ ਕੇ ਇੱਕ ਪਾਕਿਸਤਾਨੀ ਬਣਦੇ ਹਾਂ ਕੌਮੀ ਜ਼ਬਾਨ ਸਾਡੀ ਉਰਦੂ ਆ ਉਹ ਸਾਨੂੰ ਨਹੀਂ ਭੁੱਲਣੀ ਚਾਹੀਦੀ ਲੇਕਿਨ ਪੰਜਾਬ ਵਿੱਚ ਪੰਜਾਬੀ ਰਾਇਜ ਕੀਤੀ ਜਾਵੇ ਤਾਂ ਕਿ ਸਾਡੇ ਬੱਚੇ ਜਿਹੜੇ ਆ ਆਪਣੇ ਕਲਚਰ ਨੂੰ ਬਹੁਤ ਅੱਛੇ ਤਰੀਕੇ ਨਾਲ ਵਾਕਫੀਅਤ ਹਾਸਲ ਕਰਨ ਪੰਜਾਬ ਕਲਚਰ ਡੇ ਜ਼ਿੰਦਾਬਾਦ ਪੰਜਾਬ ਕਲਚਰ ਡੇ ਜ਼ਿੰਦਾਬਾਦ ਪੰਜਾਬ ਕਲਚਰ ਡੇ ਜ਼ਿੰਦਾਬਾਦ ਪੰਜਾਬੀਅਤ ਜ਼ਿੰਦਾਬਾਦ ਇਹ ਸਾਡੇ ਬਜ਼ੁਰਗ ਸਾਹਿਬਾਨ ਸੈਯਦ ਜ਼ੁਲਫਕਾਰ ਅਲੀ ਸ਼ਾਹ ਇਹ ਆਪਣੀਆਂ ਬਚਪਨ ਦੀਆਂ ਜਵਾਨੀ ਦੀਆਂ ਚਲੋ ਠੀਕ ਹੋ ਗਿਆ ਜੀ
ਸਾਡੇ ਚਾਚਾ ਜੀ ਪਲਕ ਸ਼ੇਰ यार एक ਦਾ ਇਹਨੂੰ ਦਾ ਪਿੱਛੇ ਚੱਲ ਬੈਠੋ ਹਲਵਾ ਜਾ ਬਈ यार पीछे हो जाओ वीडियो बन रही है जी अमन अपना शायद भाई साढ़े एक मिनट भाई साढ़े काबले इतराम साढ़े भाई मियां साहब जिन्हों का ताल्लुक लियाकतपुर जिला रेमजार खान तहसील लियाकतपुर और महाजर कानूनी का ताल्लुक है ये साड़िया जवानी दियाँ बचपन दियाँ सानू गल्लां दोस्तों बजुर्गों भाइयों बच्चों भी सुना दुनिया जदों दी बनी है अज तक किसी कौम ने अपनी जुबान तो इलावा तरक्की नहीं की जिन्हें अपना तहजीब अपना कल्चर अपना अपने पिछवाड़ छड़ दिते अपने मोहरिया छड़ दिता वो तो कभी भी किसी पास लगे नहीं ਜਿਹਨਾਂ ਨੇ ਕਿਸੇ ਪਾਸੇ ਲੱਗਣਾ ਹੋਵੇ ਉਹ ਹਮੇਸ਼ਾ ਕਿਸੇ ਦੇ ਪਿੱਛੇ ਤੁਰ ਕੇ ਜਾਂਦੇ ਨੇ ਜਿਹਨਾਂ ਦੇ ਪਿੱਛੇ ਤੁਰਿਆ ਹੋਵੇ ਬੰਦਾ ਜਦੋਂ ਉਸ ਲੀਗ ਉਸ ਲਾਈਨ ਨੂੰ ਤੁਸੀਂ ਛੱਡ ਦਿਓਗੇ ਤਾਂ ਫਿਰ ਤੁਸੀਂ ਕੁਰਾਏ ਹੋ ਜਾਓਗੇ ਸਿਆਣੇ ਕਹਿ ਗਏ ਨੇ ਕਿ ਰਾਹ ਕੁਰਾਏ ਹੋ ਗਏ ਤਾਂ ਬੰਦਾ ਫਿਰ ਕਿਸੇ ਪਾਸੇ ਲੱਗਦਾ ਨਹੀਂ ਤੇ ਰਾਹ ਕੁਰਾਏ ਪਾਉਣ ਵਾਸਤੇ ਸਾਨੂੰ ਬੜੇ ਲਾਲਚ ਦਿੱਤੇ ਗਏ ਕਦੀ ਅੰਗਰੇਜ਼ ਆ ਗਿਆ ਕਿ ਅੰਗਰੇਜ਼ੀ ਬਹੁਤ ਜ਼ਰੂਰੀ ਹੈ ਅੰਗਰੇਜ਼ੀ ਸਿੱਖੋ ਅੰਗਰੇਜ਼ੀ ਤੋਂ ਬਗੈਰ ਤਰੱਕੀ ਨਹੀਂ ਹੋਣੀ ਕਦੀ ਸਾਡੇ ਜਨਾਬ ਜਿਹੜੇ ਕੌਮੀ ਜ਼ੁਬਾਨ ਹੈ ਬੇਸ਼ੱਕ ਉਹ ਸਾਡੀ ਕੌਮੀ ਜ਼ੁਬਾਨ ਹੈ ਸਾਡੇ ਵਾਸਤੇ ਮੁਹਤਰਮ ਹੈ ਕਦੀ ਉਹ ਆ ਗਏ ਜੀ ਕਿ ਤੁਸੀਂ ਆਪਣੀਆਂ ਛੋਟੀਆਂ ਜ਼ੁਬਾਨਾਂ ਨੂੰ ਛੱਡ ਕੇ ਤੁਸੀਂ ਇੱਕ ਜ਼ੁਬਾਨ ਦੇ ਉੱਤੇ ਆ ਜਾਓ ਲੇਕਿਨ ਇਹ ਮੁਮਕਿਨ ਨਹੀਂ ਹੈ ਹਰ 10 ਮੀਲ 15 ਮੀਲ 100 ਮੀਲ ਤੋਂ ਬਾਅਦ ਜ਼ੁਬਾਨ ਦਾ ਹੀ ਲਹਿਜਾ ਬਦਲ ਜਾਂਦਾ ਇਹੀ ਪੰਜਾਬੀ ਹੈ ਜਿਹੜੀ ਇੱਥੇ ਬੋਲੀ ਜਾ ਰਹੀ ਹੈ ਅਗਰ ਥੋੜ੍ਹਾ ਜਿਹਾ ਅਸੀਂ ਅੱਗੇ ਜਾਈਏ ਤਾਂ ਮੁਲਤਾਨ ਦੇ ਵਿੱਚ ਕੁਝ ਹੋਰ ਬੋਲੀ ਜਾ ਰਹੀ ਹੈ ਉਹਦਾ ਲਹਿਜਾ ਮੁਖਤਲਿਫ ਹੈ ਅੱਗੇ ਤੁਸੀਂ ਸਾਹੀਵਾਲ ਚਲੇ ਜਾਓ ਉਸ ਦੇ ਵਿੱਚ ਪੰਜਾਬੀ ਥੋੜ੍ਹੀ ਜਿਹੀ ਹੋਰ ਮੁਖਤਲਿਫ ਹੈ ਲਾਹੌਰ ਚਲੇ ਜਾਓ ਉੱਥੇ ਹੋਰ ਮੁਖਤਲਿਫ ਹੈ ਗੁਜਰਾਂਵਾਲਾ ਇਸੇ ਤਰੀਕੇ ਨਾਲ ਬਦਤਰੀਨ ਇਜ਼ਾਫਾ ਹੁੰਦਾ ਜਾ ਰਿਹਾ ਬਦਲਦਾ ਜਾ ਰਿਹਾ ਲੇਕਿਨ ਹੁੰਦਾ ਕੀ ਹੈ ਕਿ ਲੋਕ ਵਕਤੀ ਤੌਰ ਦੇ ਉੱਤੇ ਕਿਸੇ ਵੀ ਪਾਸੇ ਟੁੱਟਦੇ ਜ਼ਰੂਰ ਨੇ ਲੇਕਿਨ ਅਖੀਰ ਵਾਪਸ ਪਿਛਾ ਹੀ ਆਉਣਾ ਜਿਸ ਆਪਣੀ ਲਾਈਨ ਦੇ ਉੱਤੇ ਅਸੀਂ ਤੁਰੇ ਹਾਂ ਆਉਣਾ ਉਸੇ ਲਾਈਨ ਦੇ ਉੱਤੇ ਲਿਹਾਜ਼ਾ ਬਿਹਤਰ ਤਰੀਕਾ ਤਾਂ ਇਹ ਹੈ ਕਿ ਅਸੀਂ ਆਪਣੀ ਆਉਣ ਵਾਲੀ ਨਸਲ ਨੂੰ ਆਪਣੀ ਆਉਣ ਵਾਲੀ ਨਸਲ ਨੂੰ ਆਪਣੀ ਆਉਣ ਵਾਲੀ ਪੌਦ ਨੂੰ ਇਹ ਦੱਸੀਏ ਕਿ ਯਾਰ ਇਹ ਸਾਡਾ ਰਸਤਾ ਇਹ ਸਾਡਾ ਬਾਈ ਪੀਜੀ ਅਤੇ ਇਹ ਸਾਡੀ ਬੋਲੀ ਅਤੇ ਇਹ ਸਾਡਾ ਤਰੀਕਾ ਇਹ ਸਾਡਾ ਤੌਰ ਦਾ ਤਰੀਕਾ ਇਹ ਸਾਡਾ ਉੱਠਣ ਬਹਿਣ ਦਾ ਬਜ਼ੁਰਗਾਂ ਦੇ ਇਹਤਰਾਮ ਦਾ ਇਹ ਤਰੀਕਾ ਅਤੇ ਇਹਦੇ 'ਤੇ ਚੱਲਣਾ ਪੰਜਾਬੀ ਇੱਕ ਐਸਾ ਕਲਚਰ ਹੈ ਕਿ ਇਹਨੇ ਬਜ਼ੁਰਗਾਂ ਦਾ ਇਹਤਰਾਮ ਇੰਝ ਕਰਕੇ ਦਿਖਾਇਆ ਕਿ ਨਾ ਅੱਜ ਤੱਕ ਕਦੀ ਕਿਸੇ ਕੌਮ ਨੇ ਕੀਤਾ ਅਤੇ ਨਾ ਕਰ ਸਕੇ ਪੰਜਾਬੀ ਕੌਮ ਦੇ ਵਿੱਚ ਕਿਸੇ ਵੀ ਜਗ੍ਹਾ 'ਤੇ ਤੁਸੀਂ ਚਲੇ ਜਾਓ ਬੇਸ਼ੱਕ ਨੰਗੇ ਮੰਜੇ ਹੈ ਕੋਈ ਕਿਸੇ ਜਗ੍ਹਾ ਦੇ ਉੱਤੇ ਕੋਈ ਕੱਪੜਾ ਨਹੀਂ ਪਿਆ ਕੋਈ ਸਰਾਣਾ ਨਹੀਂ ਹੈ ਲੇਕਿਨ ਤੁਹਾਨੂੰ ਕੋਈ ਵੀ ਨਿੱਕੀ ਉਮਰ ਦਾ ਬੰਦਾ ਬਾਬੇ ਦੇ ਸੱਜੇ ਪਾਸੇ ਬੈਠਾ ਨਜ਼ਰ ਨਹੀਂ ਆਏਗਾ ਕਦੀ ਵੀ ਕਿਸੇ ਮੰਜੀ ਦੇ ਉੱਤੇ ਤੁਹਾਨੂੰ ਪੈਂਦਾ ਵਾਲੇ ਪਾਸੇ ਬਾਬਾ ਨਹੀਂ ਬੈਠਾ ਨਜ਼ਰ ਆਏਗਾ ਅਗਰ ਕੋਈ ਉੱਥੇ ਬੈਠਾ ਬਜ਼ੁਰਗ ਜਾਂ ਕੋਈ ਨੌਜਵਾਨ ਬੈਠਾ ਜਿਸ ਟਾਈਮ ਕੋਈ ਬਜ਼ੁਰਗ ਆ ਜਾਂਦਾ ਉਹ ਕੋਈ ਵੀ ਹੈ ਉਹ ਹਾਰੀ ਹੈ ਉਹ ਨੰਬਰਦਾਰ ਹੈ ਉਹ ਚੇਅਰਮੈਨ ਹੈ ਉਹ ਜੋ ਵੀ ਹੈ ਲੇਕਿਨ ਉੱਥੇ ਜਿਹੜਾ ਬੈਠਾ ਉਹਨੇ ਉੱਠ ਕੇ ਉਹਨੂੰ ਜਗ੍ਹਾ ਦੇ ਦਿੱਤੀ ਹੈ ਕਿ ਬਾਬਾ ਜੀ ਤੁਸੀਂ ਇੱਧਰ ਹੋ ਜਾਓ ਮੈਂ ਇੱਧਰ ਬੈਠਾ ਇਹ ਇਹਤਰਾਮ ਸਾਨੂੰ ਕਿਹਨੇ ਦੱਸਿਆ ਇਹ ਸਾਨੂੰ ਸਾਡੀ ਤਹਿਜ਼ੀਬ ਨੇ ਦੱਸਿਆ ਇਹ ਇਹਤਰਾਮ ਸਾਨੂੰ ਸਾਡੀ ਤਹਿਜ਼ੀਬ ਨੇ ਦੱਸਿਆ ਇਹ ਸਾਨੂੰ ਇਹਤਰਾਮ ਸਾਡੀ ਇਸ ਮਾਂ ਬੋਲੀ ਪੰਜਾਬੀ ਦਾ ਜਿਹੜਾ ਕਲਚਰ ਉਸਨੇ ਦੱਸਿਆ ਪੰਜਾਬ ਕਲਚਰ ਦੇ ਜ਼ਿੰਦਾਬਾਦ ਪੰਜਾਬ ਕਲਚਰ ਦੇ ਜ਼ਿੰਦਾਬਾਦ ਤੇ ਲਿਆਦਾ ਸਾਨੂੰ ਆਪਣੀ ਤਹਿਜ਼ੀਬ ਦੇ ਨਾਲ ਜੁੜ ਕੇ ਚੱਲਣਾ ਚਾਹੀਦਾ ਜਦੋਂ ਅਸੀਂ ਆਪਣੀ ਤਹਿਜ਼ੀਬ ਦੇ ਨਾਲ ਜੁੜ ਕੇ ਚੱਲਾਂਗੇ ਸਾਡੇ ਬਜ਼ੁਰਗ ਬੈਠੇ ਨੇ ਇਹਨਾਂ ਨੇ ਸਾਨੂੰ ਤਹਿਜ਼ੀਬ ਦਿੱਤੀ ਇਹਨਾਂ ਦੇ ਬਜ਼ੁਰਗਾਂ ਕੋਲ ਲਈ ਹੋਈ ਤਹਿਜ਼ੀਬ ਸਾਡੇ ਤੱਕ ਪਹੁੰਚੀ ਅਸੀਂ ਸਾਡੀ ਹੁਣ ਸਾਡੀ ਡਿਊਟੀ ਹੈ ਅਤੇ ਹੁਣ ਸਾਡਾ ਫਰਜ਼ ਹੈ ਕਿ ਅਸੀਂ ਆਉਣ ਵਾਲੀ ਨਸਲ ਨੂੰ ਆਪਣਾ ਤਹਿਜ਼ੀਬ ਆਪਣਾ ਕਲਚਰ ਟ੍ਰਾਂਸਫਰ ਕਰਕੇ ਜਾਈਏ ਦੇ ਕੇ ਜਾਈਏ ਕਿ ਬਈ ਇਹ ਨਹੀਂ ਇਸ ਤਰ੍ਹਾਂ ਹੈ ਜਿੰਨਾ ਮਰਜ਼ੀ ਤੁਸੀਂ ਅੰਗਰੇਜ਼ੀ ਬੋਲ ਲਓ ਜਿੰਨਾ ਮਰਜ਼ੀ ਤੁਸੀਂ ਪੈਂਟਾਂ ਪਾ ਲਓ ਜਿੰਨੇ ਮਰਜ਼ੀ ਤੁਸੀਂ ਜਨਾਬ ਥ੍ਰੀ ਪੀਸ ਸੂਟ ਪਾ ਲਓ ਜਿਹੜਾ ਮਜ਼ਾ ਧੋਤੀ ਕੁਰਤੇ ਤੇ ਪੱਗ ਦੇ ਵਿੱਚ ਉਹ ਕਿਸੇ ਸ਼ਾਇਦ ਹੈ ਹੀ ਨਹੀਂ ਕੀ ਕਹਿੰਦੇ ਆ ਪਿਛਾ ਹੋ ਜਾਓ ਕਹਿੰਦੇ ਆ ਕਹਿੰਦੇ ਆ
मेरे पुत का मूह वीडियो बन रही है जी साढ़े इस धरती दे साड़ी इस धरती पंजाब की जिला रिमदार खान तहसील लियाकतपुर जिन्हों का तलक है मियाँ हलाल साहब साढ़े सिरे साढ़े सर के अखियां का ताज ये अपनी पंजाबी छोटी जी उम्र के छोटी जी उम्र के अपने ख्याल और मुहब्बत पंजाबी का सारे थानू कोई माइए कोई ढोले ये हमने थानू सुना दे सानू पग्गा फापदियां ने साड़ी वक्री टोर नवाबी साड़ी कौम है शेरां दी सानू कहिंदे लोग पंजाबी बनिया ने पग्गां ते कीती सरदारी पंजाब विच वेखी आके साड़ी जीदारी शौक नाल बनदे ने पंजाबी दे व्यापारी मां पंजाबी बोली सानू जान तो वध के प्यारी जो धोतियां ते पग्गां दा रवाज हुंदा सी हर बंदा लगा काम काज हुंदा सी दूर दूर सन पिंड नेड़े शहर नहीं सी कोई हर चीज सी सवली पैंदा कहर नहीं सी कोई मुका कदी भी ना इन्ना को अनाज हुंदा सी जदों धोतियां ते पग्गां दा रवाज क्या बात है जी पूरे पिंड विच दो चार पड़े हुंदे सन ठंडे पानी लई फ्रिजां ते नहीं सी घड़े हुंदे सन बड़ा सीधा साधा अपना समाज हुंदा सी जदों धोतियां ते पग्गां दा रवाज ਡਾਂਗਾ ਸੋਟੀਆਂ ਤੇ ਸਣ ਚਾਕੂ ਛੁਰੀ ਨਹੀਂ ਸੀ ਆਈ ਕਿਸੇ ਡਾਕੂ ਨੇ ਵੀ ਕਦੀ ਨਾ ਬੰਦੂਕ ਨਹੀਂ ਚਲਾਈ ਅਜੇ ਕਹਿੰਦੇ ਉਦੋਂ ਕਾਫਰਾਂ ਦਾ ਰਾਜ ਹੁੰਦਾ ਸੀ ਜਦੋਂ ਧੋਤੀਆਂ ਤੇ ਪੱਗਾਂ ਦਾ ਰਿਵਾਜ ਹੁੰਦਾ ਸੀ ਤੇ ਬਾਬਾ ਜੀ ਖੂਨ ਕੀਤਾ ਹੋਇਆ ਕਦੀ ਵੀ ਨਾ ਮਾਫ਼ ਹੁੰਦਾ ਸੀ ਜਦੋਂ ਜੱਜ ਵੀ ਜਮਾਲਾ ਤੇ ਸਰਾਜ ਹੁੰਦਾ ਸੀ ਜਦੋਂ ਧੋਤੀਆਂ ਤੇ ਪੱਗਾਂ ਦਾ ਰਿਵਾਜ ਹੁੰਦਾ ਸੀ ਬਾਬੇ ਪੱਗਾਂ ਦੇ ਨਾਲ ਫੱਬਦੇ ਸੀ ਬੜੇ ਮੁੱਛਾਂ ਧੋਣਾ ਤੇ ਹੱਤੀ ਕੁੱਲੇ ਨਾਲ ਫੱਬਦੇ ਸੀ ਬੜੇ ਜਦੋਂ ਮੰਜੀਆਂ ਤੇ ਪੀੜੀਆਂ ਦਾ ਦਾਜ ਹੁੰਦਾ ਸੀ ਜਦੋਂ ਧੋਤੀਆਂ ਤੇ ਪੱਗਾਂ ਦਾ ਰਿਵਾਜ ਹੁੰਦਾ ਸੀ ਓਏ ਮੈਂ ਤਹਿਜ਼ੀਬ ਤਮੱਦਣ ਵਾਤੇ ਮੈਂ ਕਦਰਾਂ ਦੀ ਜਾਨ ਮੈਂ ਸ਼ਾਇਰ ਦਰਵੇਸ਼ਾਂ ਲੋਕੋ ਮੇਰੇ ਨਾਲ ਜਹਾਨ ਮੇਰੀ ਸੋਚ ਸਮੁੰਦਰੋਂ ਡੂੰਘੀ ਮੇਰੇ ਜਜ਼ਬੇ ਲਹਿਰ ਮੈਂ ਪਿੰਡਾਂ ਦੀ ਮਾਣ ਮੁਹੱਬਤ ਮੈਂ ਰੌਣਕ ਵਿੱਚ ਸ਼ਹਿਰ ਮੈਂ ਹਾਲੀ ਦੇ ਤਨ ਦਾ ਮੁੜਕਾ ਮੈਂ ਬਲਦਾਂ ਦੀ ਟੋਰ ਮੈਂ ਪੰਜ ਦੇ ਗਲ ਦੀ ਟੱਲੀ ਮੈਂ ਚਾਟੀ ਦਾ ਸ਼ੋਰ ਮੈਂ ਵਾਵਾਂ ਦੀ ਟੋਰ ਨਸ਼ੀਲੀ ਮੈਂ ਨਦੀਆਂ ਦਾ ਗੌਣ ਮੈਂ ਰੁੱਤਾਂ ਦੀ ਸੋਹਣੀ ਖੁਸ਼ਬੂ ਮੈਂ ਚੇਤਰ ਮੈਂ ਸੋਹਣ ਮੈਂ ਆ ਫੁੱਲ ਧਰਤੀ ਦਾ ਗਹਿਣਾ ਮੈਂ ਪਿੱਪਲਾਂ ਦੀ ਛਾਂ ਮੈਂ ਆ ਪਿੰਗ ਦਾ ਮਸਤ ਹੁਲਾਰਾ ਕਿੱਕਲੀ ਮੇਰਾ ਨਾਂ ਮੈਂ ਆ ਚਰਖਾ ਵਿੱਚ ਤਰਿੰਜਣ ਮੈਂ ਤਕਲਾ ਮੈਂ ਤੰਦ ਮੈਂ ਬੋਟੀ ਦੇ ਕੰਨ ਦਾ ਝੁਮਕਾ ਮੈਂ ਬਾਜ਼ੂ ਮੈਂ ਬੰਦ ਮੈਂ ਅੱਲੜ ਨੈਣਾ ਵਿੱਚ ਸੁਰਮਾ ਮੈਂ ਮਹਿੰਦੀ ਦਾ ਰੰਗ ਮੈਂ ਮੁਟਿਆਰ ਦੇ ਦਿਲ ਦੀ ਧੜਕਣ ਮੈਂ ਝਾਂਜਰ ਮੈਂ ਵੰਗ ਮੈਂ ਬਾਲਾਂ ਦਾ ਸੁੱਚਾ ਹਾਸਾ ਮਾਂ ਦਾ ਨਿੱਘ ਤੇ ਸੀਤ ਮੈਂ ਬੁੱਢਿਆਂ ਦੇ ਦਿਲ ਦੀ ਸੱਤਰ ਮੈਂ ਗੱਭਰੂ ਦਾ ਗੀਤ ਮੇਰੇ ਸਾਹ ਬੋਲਦੀਆਂ ਕੂਕਾਂ ਮੈਂ ਬੀਂਡੇ ਦਾ ਰਾਗ ਮੈਂ ਚਿੜੀਆਂ ਦੀ ਚੂੰ ਚੂੰ ਜਿਸ ਨਾਲ ਖਲਕਤ ਪੈਂਦੀ ਜਾਗ ਮੈਂ ਚੜ੍ਹਦੇ ਦਿਨ ਦੀ ਲਾਲੀ ਮੈਂ ਸੂਰਜ ਦੀ ਧੁੱਪ ਮੈਂ ਕਾਵਾਂ ਦਾ ਫਜਰੀ ਰੋਲਾ ਮੈਂ ਰਾਤਾਂ ਦੀ ਚੁੱਪ ਮੈਂ ਚਿਮਟਾ ਜੋੜੀ ਤੁੰਬਾ ਮੈਂ ਢੋਲੀ ਦਾ ਢੋਲ ਮੈਂ ਮੇਲੇ ਵਿੱਚ ਛਾਲ ਛੜੱਪਾ ਮੈਂ ਕੋਡੀ ਮੈਂ ਘੋਲ ਮੈਂ ਰਾਂਝੇ ਦੇ ਪਿਆਰ ਦੀ ਵਿੰਜਲੀ ਮੈਂ ਮਿਰਜ਼ੇ ਦੇ ਤੀਰ ਮੈਂ ਸੋਹਣੀ ਦੇ ਇਸ਼ਕ ਦਾ ਵਰਕਾ ਮੈਂ ਵਾਰਸ ਦੀ ਹੀਰ ਮੈਂ ਪੰਜਾਬ ਦੀ ਮਾਰ ਛੜੋ ਪੰਜਾਂ ਦੀ ਪੱਗ ਦਾ ਸ਼ਿਮਲਾ ਮੈਂ ਇੱਜ਼ਤ ਮੈਂ ਆਨ ਮੈਂ ਰਸਮਾਂ ਰੀਤਾਂ ਦਾ ਰਾਖਾ ਮੇਰੀ ਉੱਚੀ ਸ਼ਾਨ ਮੈਂ ਰਾਵੀ ਪਿਆਸ ਜੇਲ ਮੈਂ ਅਟਕ ਚਨਾਬ ਜਿਹੜਾ ਪਿਆਰ ਦੇ ਬਾਗ ਵਿੱਚ ਖਿੜਿਆ ਮੈਂ ਉਹ ਫੁੱਲ ਗੁਲਾਬ ਮੈਂ ਧਰਤੀ ਤੇ ਪਿਆਰ ਦਾ ਬੂਟਾ ਮੈਂ ਜੰਨਤ ਦਾ ਖਾਬ ਖਲਸ ਜੀ ਮੈਨੂੰ ਦੁਨੀਆ ਜਾਣੇ ਮੇਰਾ ਨਾਮ ਪੰਜਾਬ ਦੱਸੋ ਸੱਜਣਾ ਕਿਵੇਂ ਭੁੱਲ ਜਾਈਏ ਆਪਣੀਆਂ ਪਿੰਡਾਂ ਥਾਵਾਂ ਨੂੰ ਦੱਸੋ ਸੱਜਣਾ ਕਿਵੇਂ ਭੁੱਲ ਜਾਈਏ ਆਪਣੀਆਂ ਪਿੰਡਾਂ ਥਾਵਾਂ ਨੂੰ ਦੇਸੀ ਰੀਤ ਰਿਵਾਜਾਂ ਨੂੰ ਤੇ ਰੱਬ ਵਰਗੀਆਂ ਮਾਵਾਂ ਨੂੰ ਕਿਵੇਂ ਭੁੱਲ ਜਾਈਏ ਬਚਪਨ ਜਿਹੜਾ ਪਿੰਡ ਵਿੱਚ ਰਹਿ ਕੇ ਬੀਤ ਗਿਆ ਹਾਰ ਗਿਆ ਸਾਡਾ ਪੰਜਾਬੀ ਵਿਰਸਾ ਪਰੇ ਫੈਸ਼ਨ ਜੀਤ ਗਿਆ ਨਿੱਕੇ ਨਿੱਕੇ ਹੋਣਾ ਤੇ ਮਾਂ ਨੇ ਆ ਕੇ ਠੋਣਾ ਕੰਨ ਤੋਂ ਫੜ ਕੇ ਜੀ ਲੈ ਉਹ ਪੁੱਤਰਾ ਫੜ ਲੈ ਕੈਦਾ ਤੇ ਆ ਮਸੀਤੋਂ ਪੜ ਕੇ ਜੀ ਮਸੀਤੋਂ ਪੜ ਕੇ ਘਰ ਨੂੰ ਆਉਣਾ
ਮਾਂ ਨੇ ਦੁੱਧ ਵਧਾਣੀ ਫੇਰ ਲੈਣੀ, ਦਹੀਂ ਰੋਟੀ ਮੱਖਣੀ ਉੱਤੋਂ ਢੇਰ ਦੇਣੀ, ਲੱਸੀ ਲੈਣ ਲਈ ਆਈ ਗਵਾਂਢਣ, ਗੱਲਾਂ ਕਰਨ ਲਈ ਘੇਰ ਲੈਣੀ। ਪਿੰਡ ਵਿੱਚ ਇੱਕ ਸਕੂਲ ਹੁੰਦਾ ਸੀ ਜਿੱਥੇ ਪੜ੍ਹਨ ਲਈ ਜਾਂਦੇ ਸੀ। ਟਾਕੀਆਂ ਦਾ ਬਸਤਾ ਮਲੇਸ਼ੀਆ ਦੀ ਵਰਦੀ, ਨਾ ਕੋਈ ਟੈਕਸ ਨਾ ਕੋਈ ਡਾਕ ਹੋਣਾ, ਤੇ ਬੋਰੀ ਘਰੋਂ ਲਿਜਾਂਦੇ ਸੀ। ਜੁਮੇ ਦੀ ਇੱਕ ਛੁੱਟੀ ਹੋਣੀ ਤੇ ਮੁਰੱਬੇ ਵੇਲਣਾ ਚੱਲਦਾ ਸੀ, ਠੰਡੀ ਠੰਡੀ ਰੋਹ ਪੀਣੀ ਤੇ ਤੱਤਾ ਤੱਤਾ ਗੁੜ ਖਾਣਾ, ਨੰਗੇ ਪੈਰੀ ਚੂਰੇ ਉੱਤੇ ਖੇਡਣਾ ਜੀ, ਬਾਪ ਦੀ ਉਂਗਲੀ ਫੜ ਕੇ। ਜਿਹੜੇ ਵੇਲੇ ਬੀਤ ਗਏ ਟੱਬਰਾਂ ਦਾ ਇਤਫਾਕ ਸੀ ਹੁੰਦਾ, ਚੁੱਲ੍ਹੇ ਜਿਹੜੇ ਇਕੱਠਿਆਂ ਬਹਿ ਕੇ ਸੇਕ ਲਏ, ਸ਼ਹਿਰ ਵਸੇਂਦੇ ਆ ਬੜਾ ਹੀ ਕਰਮ ਰੱਬ ਦਾ ਏ, ਅਸਲੀ ਪਿਆਰ ਮੁਹੱਬਤ ਅੱਜ ਵੀ ਪਿੰਡਾਂ ਵਿੱਚ ਹੀ ਲੱਭਦਾ ਏ। ਸਾਨੂੰ ਹਲੇ ਤੱਕ ਨਹੀਂ ਭੁੱਲਿਆ ਸ਼ਹਿਰ, ਤੂੰ ਚੰਗਾ ਚੱਕ ਨਹੀਂ ਭੁੱਲਿਆ, ਹਰਨੀ ਵਰਗੀ ਅੱਖ ਨਹੀਂ ਭੁੱਲੀ ਤੇ ਚੀਤੇ ਵਰਗਾ ਲੱਕ ਨਹੀਂ ਭੁੱਲਿਆ। ਨਿੱਕੇ ਨਿੱਕੇ ਹੱਥ ਗਿੱਲੀ ਮਿੱਟੀ ਚ ਲਵੇੜ ਨੇ, ਕੱਚੀਆਂ ਰਾਵਾਂ ਤੇ ਟਾਇਰ ਸਾਈਕਲਾਂ ਦੇ ਰੇੜ ਨੇ, ਖੇਡਦੇ ਸਾਂ ਬੰਟੇ ਕਦੀ ਹਾਰਦੇ ਕਦੀ ਜਿੱਤਣੇ, ਭੱਜ ਕੇ ਟਰਾਲੀਆਂ ਪਿੱਛੋਂ ਗੰਨੇ ਖਿੱਚਣੇ, ਮਾਰਨੀ ਪਿੰਡੇ ਤੇ ਪਿੱਤ ਮੀਂਹ ਜਦੋਂ ਵਰਨਾ, ਪਰਨਾਲੇ ਹੇਠ ਨਹਾਉਣਾ ਤੇ ਛੱਪੜਾਂ ਚ ਤਰਨਾ, ਖਿਲਵੇ ਵਿਹੜੇ ਵਿੱਚੋਂ ਖਾਣੇ ਚਣੇ ਚੋਕੇ, ਜਾਨ ਫਿਰ ਬਚਾਉਣੀ ਮਾਂ ਤੋਂ ਮੰਜੇ ਥੱਲੇ ਲੋਕੇ, ਆਟੇ ਦੀ ਪਕਾਉਣੀ ਟਿੱਕੀ ਮਾਂ ਤੋਂ ਜਿੱਦ ਕਰਕੇ, ਕਾਗਜ਼ਾਂ ਦੇ ਜਹਾਜ਼ ਲਾਉਣੇ ਪਾੜ ਪਾੜ ਵਰਗੇ, ਡੋਰੀ ਵਾਲਾ ਢੋਲ ਜਦੋਂ ਬੂਹੇ ਅੱਗੇ ਵੱਜਣਾ, ਪੌਣੇ ਭੰਗੜੇ ਤੇ ਚਾਵਾਂ ਨਾਲ ਭੱਜਣਾ, ਮੀਂਹ ਜਦੋਂ ਵਰਨਾ ਤੇ ਰੌਲਾ ਪਾ ਪਾ ਕੇ ਭਿੱਜਣਾ, ਲਾਉਣੀਆਂ ਘਸੀਟੀਆਂ ਤੇ ਇੱਕ ਦੂਜੇ ਨੂੰ ਖਿੱਚਣਾ, ਘਰ ਜਦੋਂ ਜਾਣਾ ਤੇ ਮਾਂ ਨੇ ਝੂਠਾ ਜਿਹਾ ਕੁੱਟਣਾ, ਰੋਂਦਿਆਂ ਦਾ ਸੌ ਸੌ ਵਾਰੀ ਮੂੰਹ ਮੱਥਾ ਚੁੰਮਣਾ, ਠੰਡਾ ਹੋਣਾ ਪਾਣੀ ਤੇ ਡਰਦਿਆਂ ਨੇ ਨਹਾਉਣਾ ਜੀ, ਸਕੂਲ ਜਾਣ ਲੱਗਿਆਂ ਦਾ ਬਹੁਤਾ ਮਾਂ ਨੇ ਚਾਵਾਂ ਨਾਲ ਹੋਣਾ ਜੀ। ਪਿਆਰ ਵਾਲੇ ਉਹ ਦਿਲ ਚ ਵਸਣ ਵਾਲੇ ਛੋਟੇ ਬੱਚਿਆਂ ਦੇ ਵੱਡਿਆਂ ਦੇ ਬਜ਼ੁਰਗਾਂ ਦੇ, ਇਹ ਮੀਆਂ ਹਨਾਨ ਸਾਹਿਬ ਅਰਸ਼ਦ ਸੈਦੀ ਨਦੀਮ ਸਾਹਿਬ ਦੇ ਪਰਮਦਾਰ ਨੇ, ਉਹ ਵੀ ਮਾਸ਼ਾਅੱਲਾ ਇਸ ਤੋਂ ਉੱਤੇ ਹੀਰੋ ਨੇ। ਦਿਲ ਕਰਦਾ ਸੀ ਬੈਠ ਕਰਵਾ ਸੁੱਚੇ ਮੋਦੀਆਂ ਦਾ ਇਤਿਹਾਸ, ਜਿਸ ਨੂੰ ਪਾ ਕੇ ਖੁਸ਼ ਹੋ ਜਾਵੇ ਇਸ ਦੁਨੀਆਂ ਦਾ ਹਰ ਪਰਿਵਾਰ। ਇੱਕੋ ਦਰ ਹੈ ਸਦ ਦੇ ਲਾਇਕ, ਹੋਰ ਨਾ ਬੋਲੇ ਮੇਰਾ ਪੁੱਛਦਾ ਜਾਂਦਾ ਬੰਦਿਆ ਕਰਦਾ, ਔਖੇ ਵੇਲੇ ਜੋ ਕੰਮ ਆਵੇ ਉਹੀ ਤੇਰਾ ਅਸਲੀ ਯਾਰ, ਭਵੇਂ ਮੁਸੀਬਤ ਭਵੇਂ ਮੁਸੀਬਤ ਹਰ ਇੱਕ ਤਾਈਂ ਉਸਦਾ ਮੈਂ ਕਰੀਏ ਖਾਸ। ਕਿਆ ਬਾਤ, ਕਿਆ ਬਾਤ, ਆਤੇ ਮਾਨ ਲਖਵਾਲੀ ਕੋਈ ਚੁੰਮੇ ਚੱਟੇ ਲੱਭ ਨਹੀਂ ਸਕਦਾ ਮਾਣਾ ਪਿਆਰ, ਪਾਈਆਂ ਵਰਗਾ ਪਿਆਰ ਨਹੀਂ ਹੁੰਦਾ, ਬੱਲੇ ਬੱਲੇ ਜੀ ਬੱਲੇ ਬੱਲੇ, ਦਿਲ ਵਿੱਚ ਨਾ ਰੱਖੀ ਤੂੰ ਖਾਰ, ਇਸੇ ਤਰ੍ਹਾਂ ਰੰਨ ਵਰਗਾ ਕੋਈ ਸਾਥ ਨਹੀਂ ਹੁੰਦਾ, ਜੇਕਰ ਨਾ ਹੋਵੇ ਮਦਕਾਰ, ਟੋਬੇ ਵਰਗਾ ਨਹਾਣ ਨਹੀਂ ਹੁੰਦਾ ਜੇ ਉਸ ਵਿੱਚ ਨਾ ਹੋਵੇ ਕਾਰ, ਪੈਸਾ ਟੁੱਟਦਾ ਉਧੜੀ ਜਾਂਦਾ ਦਾਗੀ ਨਾ ਹੋਵੇ, ਅੱਖਾਂ ਦੀ ਤੂੰ ਕਦਰ ਨਾ ਜਾਣੇ, ਅੰਨਿਆਂ ਕੋਲੋਂ ਪੁੱਛੋ ਸਾਰ, ਦੁਖੀਆਂ ਦੇ ਜਾਂ ਦਰਦ ਵਡਾ ਕੇ ਲੋਕਾਂ ਦੇ ਤੁਸੀਂ ਵੈਰੀ ਦੇ ਅਤਬਾਰ ਨਾ ਕਰਿਓ, ਚੁੱਪ ਚੁਪੀਤਾ ਕਰਦਾ ਵਾਰ, ਬੁੱਢਿਆਂ ਨੂੰ ਤੂੰ ਤੋੜ ਪਹੁੰਚਾਵੀਂ ਸਿਰ ਆਪਣੇ ਤੇ ਚੁੱਕੀ ਪਾਈਬ ਦਾ ਫੱਟ ਕਦੇ ਨਾ ਲਾਵੀਂ, ਮਿੱਠੀ ਰੱਖ ਆਪਣੀ ਗੁਸਤਾਰ, ਅਦਬ ਕਰੀ ਤੂੰ ਬੜਿਆਂ ਦਾ ਨਿੱਕਿਆਂ ਨਾਲ ਤੂੰ ਕਰੀ ਪਿਆਰ, ਫੁੱਲ ਭਾਵੇਂ ਤੂੰ ਸਭ ਫੁੱਲ ਭਾਵੇਂ ਤੂੰ ਸਭ ਦੇ ਪੱਲੇ ਸਾੜ ਦਵੇਂ ਤੂੰ ਸਾਰੇ ਹਾਰ, ਜਲਦੀ ਉੱਪਰ ਤੇਲ ਨਾ ਪਾਵੇਂ ਪਾਪੜ ਨੂੰ ਨਾ ਦਵੇਂ ਉਭਾਰ, ਕਸਮਾਂ ਖਾ ਕੇ ਐਬ ਲੁਕਾਵੇਂ ਇੱਦਾਂ ਦਾ ਨਾ ਕਰੀ ਬਾਲ।
ਸਬਰ ਸਬਰ ਦਾ ਪੱਲਾ ਫੜ ਕੇ ਆਪਣੇ ਰੱਬ ਦਾ ਸੱਚੀ ਗੱਲ ਹੈ ਜੀ ਸੱਚੀ ਗੱਲ ਹੈ ਤੱਤੇ ਨਾਈ ਠੰਡਾ ਖਾਈ ਠੰਡਾ ਖਾਈ ਕਦੇ ਨਾ ਹੋ ਤੂੰ ਬਿਮਾਰ ਚਾਦਰ ਢੱਕ ਨਹੀਂ ਸਕਦੀ ਐਵੇਂ ਨਾ ਤੂੰ ਪੈਰ ਪਸਾਰ ਮਿੱਠੀ ਚਾਦਰ ਢੱਕ ਨਹੀਂ ਸਕਦੀ ਐਵੇਂ ਨਾ ਤੂੰ ਪੈਰ ਪਸਾਰ ਬਹੁਤਾ ਮਿੱਠਾ ਹੋ ਨਾ ਜਾਵੇ ਤੈਨੂੰ ਖਾ ਕੇ ਲੈ ਲਗਾਰ ਬਹੁਤਾ ਕੋੜਾ ਵੀ ਨਾ ਹੋਵੇ ਥੁੱਕ ਦਵਣ ਜੋ ਪਹਿਲੀ ਵਾਰ ਕੈਂਚੀ ਪਿਆਰ ਨੂੰ ਕੱਟਣ ਵਾਲੀ ਯਾਰ ਕਰ ਲਓ ਯਾਰਾਂ ਨਾਲ ਉਧਾਰ ਕੈਂਚੀ ਪਿਆਰ ਨੂੰ ਕੱਟਣ ਵਾਲੀ ਕਰ ਲਓ ਯਾਰਾਂ ਨਾਲ ਉਧਾਰ ਉਸੇ ਗੁੱਟ ਵਿੱਚ ਹੱਥਾਂ ਪਾਏ ਟੰਗਿਆ ਕਿਥੋਂ ਪਹਿਲੀ ਵਾਰ ਜੋਮ ਹੈ ਬਹੁਤਾ ਜ਼ੋਰ ਹੈ ਥੋੜਾ ਗੁੱਸਾ ਬਹੁਤਾ ਹੈ ਜੋਮ ਹੈ ਬਹੁਤਾ ਜ਼ੋਰ ਹੈ ਥੋੜਾ ਐਸਾ ਬੰਦਾ ਖਾਵੇ ਮਾਰ ਹੱਥ ਕਮਾਈ ਖਰਚਾ ਬਹੁਤਾ ਉੱਤਰ ਜਾਂਦਾ ਸੁੱਤਿਆਂ ਨੇ ਰਹਿਣਾ ਤੇ ਮਾਂ ਨੇ ਜਗਾਣਾ ਸੁੱਤਿਆਂ ਨੇ ਰਹਿਣਾ ਤੇ ਮਾਂ ਨੇ ਜਗਾਣਾ ਸੂਰਜ ਕਦੀ ਵਾਵਾ ਸੇਕਾ ਵੀ ਲਾਣਾ ਉੱਠ ਕੇ ਕੱਲੀ ਸਕੂਲਾਂ ਦੀ ਤਿਆਰੀ ਕਦੀ ਛੁੱਟੀ ਅੱਧੀ ਤੇ ਕਦੀ ਹੋਣੀ ਸਾਰੀ ਉਹ ਲੱਕੜ ਦੀ ਫੱਟੀ ਨਾ ਬਸਤੇ 'ਚ ਪੈਣੀ ਉਹ ਗਾਚੀ ਦੀ ਢੇਲੀ ਵੀ ਚੇਤੇ ਨਾ ਰਹਿਣੀ ਕਾਲੀ ਸਿਆਹੀ ਜਹਾਟੀ ਤੋਂ ਲੈਣੀ ਯਾਰਾਂ ਦੀ ਫਿੱਕੀ ਤੇ ਕੌੜੀ ਵੀ ਸਹਿਣੀ ਉਹ ਬਹਿੰਦੇ ਸਾਂ ਜਾ ਕੇ ਟਾਟਾਂ ਦੇ ਸਕੂਲੇ ਉਹ ਕਲਮਾਂ ਨਾ ਰਹੀਆਂ ਦਵਾਤਾਂ ਨਾ ਰਹੀਆਂ ਉਹ ਗੱਲਾਂ ਨਾ ਰਹੀਆਂ ਉਹ ਬਾਤਾਂ ਰੋਟੀ ਤੰਦੂਰੀ ਤੇ ਮੱਖਣ ਦੇ ਪੇੜੇ ਲੱਸੀ ਦਾ ਛੰਨਾ ਵੀ ਹੁੰਦਾ ਸੀ ਨੇੜੇ ਮਕਈਆਂ ਜਵਾਰਾਂ ਨੂੰ ਖਾਣਾ ਤੇ ਜੀਣਾ ਮੱਡਲ ਦਾ ਆਟਾ ਖਰਾਸਾਂ ਤੇ ਪੀਣਾ ਦੁੱਧ ਸੀ ਵਧੇੜੇ ਤੇ ਦੁੱਧਾਂ ਨੇ ਕੱਢਣਾ ਉਖਲੀ ਦੇ ਵਿੱਚ ਉਹਦਾ ਜਿਨਸਾਂ ਨੂੰ ਚੜਨਾ ਇੱਕੋ ਚੁੱਲ੍ਹੇ ਉੱਤੇ ਉਦੋਂ ਬਹਿੰਦੇ ਸੀ ਸਾਰੇ ਬਹੁਤੇ ਸੀ ਕਾਮੇ ਤੇ ਥੋੜੇ ਨਕਾਰੇ ਅੱਜ ਦੇ ਜ਼ਮਾਨੇ ਦੇ ਚੁੱਲ੍ਹੇ ਨੇ ਵੱਖਰੇ ਉਹ ਚੁੱਲ੍ਹੇ ਨਾ ਰਹਿ ਗਏ ਪਰਾਤਾਂ ਨਾ ਰਹੀਆਂ ਉਹ ਗੱਲਾਂ ਨਾ ਰਹੀਆਂ ਉਹ ਬਾਤਾਂ ਨਾ ਰਹੀਆਂ ਸਿਰ ਉੱਤੇ ਪੱਗਾਂ ਬੰਨਦੇ ਸੀ ਉਦੋਂ ਵੱਡਿਆਂ ਦੀ ਛੋਟੇ ਮੰਨਦੇ ਸੀ ਉਦੋਂ ਸੁਹਾਗੇ ਤੇ ਬੁਗਦਰ ਚੁੱਕਦੇ ਸੀ ਉਦੋਂ ਦੁਸ਼ਮਣ ਨੂੰ ਦੱਸ ਕੇ ਜੋ ਮੁੱਕਦੇ ਸੀ ਉਦੋਂ ਰੱਤੀ ਹਨੇਰੀ ਨੇ ਕਤਲਾਂ ਤੇ ਚੜਨਾ ਹਨੇਰੀ ਨੂੰ ਪੁੱਗਣਾ ਤੇ ਅੰਦਰੀ ਜਾ ਵੜਨਾ ਸਰਗੀ ਵੀ ਉੱਠਦੀ ਸੀ ਦੁਨੀਆਂ ਵੀ ਸਾਰੀ ਨੀਂਦਰ ਦੀ ਹੁੰਦੀ ਸੀ ਥੋੜੀ ਖਮਾਰੀ ਬਿਰਲੀ ਤੇ ਬਾਂਦੀ ਕੋਈ ਆਉਂਦੀ ਸੀ ਲਾਰੀ ਤੁਰ ਤੁਰ ਕੇ ਜਾਂਦੀ ਸੀ ਬਹੁਤੀ ਸਵਾਰੀ ਤੁਰਿਆ ਕਦੀਮੀ ਤੇ ਤੁਰਿਆ ਹੀ ਜਾਵੇ ਉਹ ਪੈਰੇ ਨਾ ਰਹਿ ਗਏ ਉਹ ਵਾਟਾਂ ਨਾ ਰਹੀਆਂ ਉਹ ਗੱਲਾਂ ਨਾ ਰਹੀਆਂ ਉਹ ਬਾਤਾਂ ਨਾ ਰਹੀਆਂ ਟਾਂਗੇ ਤੇ ਬਹਿਣਾ ਤੇ ਮੇਲੇ ਨੂੰ ਜਾਣਾ ਰੁਪਈਏ ਦਾ ਜਾ ਕੇ ਧਵਾਣਾ ਵੀ ਖਾਣਾ ਦੇਣੀ ਚਵਾਨੀ ਭੂੜੇ ਤੇ ਬਹਿਣਾ ਉੱਤੇ ਨੂੰ ਜਾਣਾ ਤੇ ਥੱਲੇ ਵੀ ਲੈਣਾ ਸ਼ੱਕਰ ਤੇ ਸ਼ਰਬਤ ਦੀ ਪੀਣੀ ਗਲਾਸੀ ਨਾ ਰਹਿਣੀ ਸੁਸਤੀ ਨਾ ਆਣੀ ਅਬਾਸੀ ਪਾ ਕੇ ਲੰਗੋਟੇ ਜਵਾਨਾਂ ਨੇ ਘੁਲਣਾ ਤੇ ਨਕਸ਼ਾ ਉਹ ਸਾਰਾ ਕਿਤੇ ਛੇਤੀ ਨਾ ਭੁੱਲਣਾ ਅੱਜ ਦੇ ਜ਼ਮਾਨੇ ਦੇ ਮੇਲੇ ਨੇ ਵੱਖਰੇ ਉਹ ਮੇਲੇ ਨਾ ਰਹਿ ਗਏ ਸੁਗਾਤਾਂ ਨਾ ਰਹੀਆਂ ਉਹ ਗੱਲਾਂ ਨਾ ਰਹੀਆਂ